हाँ जी। ਇੱਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸੱਚ ਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ। हाँ, श्री वाहिगुरु जी की फतेह। ਅਸੀਂ ਜਾਪ ਸਾਹਿਬ ਕਰ ਰਹੇ ਹਾਂ। ਇਹ ਸਾਡੀ ਐਪੀਸੋਡ ਹੈ 270 ਤੇ ਕੁਐਸਚਨ ਆਨਸਰ ਸੈਸ਼ਨ ਹੈ 119। ਅੱਜ ਟਿਊਸਡੇ ਹੈ 19th of May 2023। ਜਾਪ ਸਾਹਿਬ ਦੇ ਅਸੀਂ ਕੱਲ 185 to 171 to 184 ਕੀਤੇ ਸੀ। ਅੱਜ ਅਸੀਂ 185 ਤੋਂ 188 ਕਰਾਂਗੇ। ਇਹ ਭੁਜੰਗ ਪਰਿਆਤ ਛੰਦ ਹੈ। 10 ਛੰਦ ਨੇ ਟੋਟਲ ਜਾਪ ਸਾਹਿਬ ਵਿੱਚ। ਜਦੋਂ ਤੁਸੀਂ ਜਾਪ ਸਾਹਿਬ ਪੜ੍ਹਦੇ ਹੋ ਨਾ, ਤੁਹਾਨੂੰ ਪਹਿਲਾਂ ਤੁਹਾਡਾ ਮਾਈਂਡ ਸੈੱਟ ਹੋਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਬਾਣੀ ਦਾ ਜਿਹੜਾ ਮੇਨ ਥੀਮ ਹੈ ਉਹ ਅਕਾਲ ਪੁਰਖ ਦੀ ਉਸਤ ਹੈ। ਅਕਾਲ ਪੁਰਖ ਤੇ ਜੋ ਵੀ ਫੰਕਸ਼ਨ ਨੇ, ਜਿਹਦੇ ਨਾਲ ਵੀ ਉਹਦੇ ਫੰਕਸ਼ਨ ਸੰਬੰਧਿਤ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਬਾਰੇ ਸਾਨੂੰ ਦਰਸਾਇਆ। ਸੋ ਅਸੀਂ ਅੱਜ ਦੇਖਦੇ ਹਾਂ ਭੁਜੰਗ ਪਰਿਆਤ ਛੰਦ ਵਿੱਚ ਉਹਨੇ ਕਿਹਾ 185 ਹੈ ਜਿੱਥੋਂ ਅਸੀਂ ਸ਼ੁਰੂ ਕਰ ਰਹੇ ਹਾਂ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬਿੰਦ ਬਿੰਦਰੇ, ਨਮੋ ਬੀਜ ਬੀਜੇ। ਨਮੋ ਦਾ ਮਤਲਬ ਹੈ ਤੇ ਅਸੀਂ ਨਮਸਕਾਰ ਕਰਦੇ ਹਾਂ, ਅਸੀਂ ਸਲੂਟ ਕਰਦੇ ਹਾਂ ਕਿਹਨੂੰ? ਜਿਹੜਾ ਸੂਰਜਾਂ ਦਾ ਸੂਰਜ ਹੈ, ਜਿਹੜਾ ਚੰਦਰਮਾ ਦਾ ਚੰਦਰਮਾ, ਮਤਲਬ ਜਿਹਨੇ ਸੂਰਜ ਬਣਾਏ ਨੇ, ਜਿਹਨੇ ਚੰਦ ਬਣਾਏ ਨੇ, ਜਿਹੜਾ ਬਾਦਸ਼ਾਹ ਦਾ ਬਾਦਸ਼ਾਹ, ਜਿਹਨੇ ਸੰਸਾਰ ਦੇ ਵਿੱਚ ਹਰ ਬਾਦਸ਼ਾਹ ਸਥਾਪਿਤ ਕੀਤਾ, ਹਰ ਕਿੰਗ ਬਣਾਇਆ, ਬਾਦਸ਼ਾਹ ਸਥਾਪਿਤ ਕੀਤੇ ਨੇ, ਕਿੰਗਡਮਸ ਬਣਾਈਆਂ, ਜਿਨ੍ਹਾਂ ਨੂੰ ਰਾਜ ਦਿੱਤੇ ਨੇ, ਜਿਨ੍ਹਾਂ ਦੀ ਕਿਸਮਤ ਵਿੱਚ ਰਾਜ ਲਿਖਿਆ। ਸੈਲੂਟੇਸ਼ਨ ਟੂ ਯੂ ਇੰਦਰ ਆਫ ਇੰਦਰਾਸ, ਜਿਹਨੇ ਤੁਹਾਡੀ ਕਿਤਾਬਾਂ ਦੇ ਵਿੱਚ ਇੰਦਰ ਦਾ ਨਾਂ ਲੈ ਕੇ ਆਇਆ, ਜਿਨ੍ਹਾਂ ਨੇ ਤੁਹਾਨੂੰ ਇੰਦਰ ਦੇ ਬਾਰੇ ਦੱਸਿਆ। ਇੰਦਰ ਜਿਹੜਾ ਕਿ ਦੇਵਤਿਆਂ ਦਾ ਪ੍ਰਮੁੱਖ ਹੈ, ਉਹਦੇ ਬਾਰੇ ਦੱਸਿਆ। ਔਰ ਉਹ ਪਰਮਾਤਮਾ ਜਿਹਨੂੰ ਤੁਸੀਂ ਕਹਿੰਦੇ ਹੋ, ਜਿਹਨੇ ਘੁੱਪ ਹਨੇਰੇ ਵਿੱਚ ਸੰਸਾਰ ਬਣਾਇਆ। ਪਹਿਲਾਂ ਇਸ ਸੰਸਾਰ ਦੇ ਵਿੱਚ ਪਿਚ ਡਾਰਕਨੈਸ ਸੀ, ਘੁੱਪ ਅੰਧੇਰਾ ਸੀ। ਫਿਰ ਹੌਲੀ ਹੌਲੀ ਉਹਨੇ ਇਹਦੇ ਵਿੱਚ ਰੋਸ਼ਨੀ ਪਾਈ। ਤੁਸੀਂ ਉਸ ਪਰਮਾਤਮਾ ਨੂੰ ਵੀ ਸਲੂਟ ਕਰਦੇ ਹੋ, ਜਿਹਨੇ ਪਹਿਲਾਂ ਪਿਚ ਡਾਰਕਨੈਸ ਸੀ ਤੇ ਫਿਰ ਉਹਨੂੰ ਆਪਣੀ ਸ਼ਕਤੀ ਦੇ ਨਾਲ ਉਹਦੇ ਵਿੱਚ ਉਹਨੇ ਤੇਜੇ ਮੀਨਸ ਉਹਦੇ ਵਿੱਚ ਰੋਸ਼ਨੀ ਦਾ ਅਵਿਸ਼ਕਾਰ ਕੀਤਾ। ਉਹਦੇ ਵਿੱਚ ਉਹਨਾਂ ਨੇ ਰੋਸ਼ਨੀ ਦੀਆਂ ਕਿਰਨਾਂ ਪਾਈਆਂ। ਫਿਰ ਪਰਮਾਤਮਾ ਤੈਨੂੰ ਇਹ ਕਹਿਣਾ ਕਿ ਤੂੰ ਗ੍ਰੇਟੈਸਟ ਆਫ ਦੀ ਗ੍ਰੇਟ ਹੈ, ਉਹ ਵੀ ਛੋਟਾ ਹੈ। ਤੇਰੇ ਵਰਗਾ ਮਹਾਨ ਹੀ ਕੋਈ ਨਹੀਂ। ਬਿੰਦਰ ਬਿੰਦਰੇ, ਤੇਰੇ ਵਰਗਾ ਕੋਈ ਮਹਾਨ ਹੈ ਹੀ ਨਹੀਂ। ਤੇ ਫਿਰ ਉਹ ਕਹਿੰਦੇ ਨੇ ਨਮੋ ਬੀਜ ਬੀਜੇ, ਕਿ ਸਾਰੀ ਸ੍ਰਿਸ਼ਟੀ ਨੂੰ ਜਨਮ ਦੇਣ ਵਾਲਾ, ਬਣਾਉਣ ਵਾਲਾ ਇਹ ਸੱਚੇ ਪਾਤਸ਼ਾਹ ਤੂੰ ਹੈ। ਤੇਰੇ ਵਰਗਾ ਸਟਲ ਵੀ ਕੋਈ ਨਹੀਂ, ਤੇਰੇ ਵਰਗਾ ਪਾਵਰਫੁਲ ਵੀ ਕੋਈ ਨਹੀਂ, ਤੇਰੇ ਵਰਗਾ ਸ਼ਕਤੀਮਾਨ ਵੀ ਕੋਈ ਨਹੀਂ। ਨਮੋ ਰਾਜਸਮ ਤਾਮ ਸੰਗ ਸਾਤ ਸਰੂਪੇ, ਨਮੋ ਪਰਮ ਤਤੰਗ ਅਤਤੰਗ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ। ਫਿਰ ਉਹੀ ਹੈ ਕਿ ਉਸ ਪਰਮਾਤਮਾ ਨੂੰ ਨਮਸਕਾਰ ਕਰਦੇ ਹਾਂ, ਆਪਣਾ ਸਿਰ ਝੁਕਾਉਂਦੇ ਹਾਂ, ਜਿਹੜਾ ਸੰਸਾਰ ਨੂੰ, ਸਾਡੇ ਮਨਾਂ ਨੂੰ ਸ਼ਾਂਤੀ ਬਖਸ਼ਦਾ। ਕਿਉਂਕਿ ਅਸੀਂ ਜਿਸ ਜੀਵਨ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਸਾਡੇ ਅੰਦਰ ਤੜਪ ਹੈ, ਸਾਡੇ ਅੰਦਰ ਦਰਦ ਹੈ, ਸਾਡੇ ਅੰਦਰ ਦੁੱਖ ਹੈ, ਪਰਮਾਤਮਾ ਹੀ ਦਾ ਨਾਮ ਹੀ ਸਾਨੂੰ ਸ਼ਾਂਤੀ ਦਿੰਦਾ। ਪਰਮਾਤਮਾ ਦਾ ਨਾਂ ਹੀ ਸਾਨੂੰ ਸਾਡੇ ਦੁੱਖਾਂ ਤੋਂ ਨਿਜਾਤ ਦਿਵਾਉਂਦਾ। ਨਮੋ ਪਰਮ ਤਤੰਗ ਅਤਤੰਗ ਸਰੂਪੇ, ਉਹ ਪਰਮਾਤਮਾ ਜਿਹਦੀ ਐਂਟੀਟੀ ਜਿਹੜੀ ਹੈ, ਉਹਨੂੰ ਤੁਸੀਂ ਐਕਸਪਲੇਨ ਹੀ ਨਹੀਂ ਕਰ ਸਕਦੇ, ਜਿਹਨੂੰ ਤੁਸੀਂ ਦੱਸ ਹੀ ਨਹੀਂ ਸਕਦੇ ਉਹ ਕਿਹੋ ਜਿਹਾ, ਕੋਈ ਇੰਨਾ ਮਹਾਨ ਹੈ। ਕਿਤਾਬਾਂ ਦੇ ਕਿਤਾਬ, ਗ੍ਰੰਥ ਤੇ ਗ੍ਰੰਥ ਲਿਖੇ ਗਏ ਨੇ ਪਰਮਾਤਮਾ ਦੇ ਬਾਰੇ,
पर सानू उस परमात्मा बारे कुछ भी नहीं पता लगता। कोशिश करते हैं कि असी कहिए कि परमात्मा महान है, ग्रेट ऑफ द ग्रेटेस्ट है, किंग ऑफ द किंग है, बादशाह का बादशाह है, जो सारे चंद सूरज पहाड़ नदियां सब उन्हें बनाए ने, जितने योग ने, जितने योगां का सिस्टम है, जितनी नॉलेज है, जितनी किताबां ने, जितने स्कूल कॉलेज यूनिवर्सिटियां, ਉਹਦੇ अंदर सब ज्ञान है जिहड़ा ये परमात्मा ने ही दिता है। और परमात्मा ने ही तुहानूं दस्सिया कि तुसीं ध्यान विच किवें बैठ सकदे हो, तुसीं समाधि च किवें बैठ सकदे हो, तुसीं परमात्मा दा गुण किवें गा सकदे हो, तुसीं पाठ पूजा किवें कर सकदे हो। नमो जुद्ध जुद्धे, नमो ज्ञान ज्ञाने, नमो भोज भोजे, नमो पान पाने, नमो कलर, नमो कले करता, नमो सांत रूपे, नमो इंद्र इंद्रे अनाहत बभूते। ये सच्चे बादशाह, कोई ऐसा युद्ध नहीं है, कोई ऐसी लड़ाई नहीं है जिहड़ी तू जित ना सकदा होवे। मतलब तू योधियां दा योधा है। तू को दुनिया दी कोई, अगर असीं ताकत नूं भी एक्सप्लेन करना ते ताकत बनाई तू है ते तू उस ताकत तो परे है। तैनूं कोई संसार दे विच तेरे नाल ना ते कोई लड़ सकदा है, ना ही तेरे कोलों कोई जित सकदा है, क्योंकि तू इनविंसिबल है। सच्चे पातशाह, ये सच्चे पातशाह, तू ही सारे सागर, तू ही सारे समुंदर और तू ही सारा ज्ञान इस संसार विच बनाया। ये सच्चे पातशाह, तू ही सारे संसार नूं खाण पीण दीयां चीज़ां दित्तियां, जंगल दित्ते ने, फल बूटे दित्ते ने, धरती तो अनाज कड्ढण दी विउंती दित्ती है। अज अगर असीं साडे कोल सारा अनाज है, जित्थों असीं अपने पेट दी भुख मिटांदे आ, सच्चे पातशाह ओहदा भी देण वाला दाता तू आप ही है। ये सच्चे पातशाह, ਜਦੋਂ ਅਸੀਂ ਦੇਵੀ ਦੇਵਤਿਆਂ ਦੀ ਗੱਲ ਕਰਦੇ ਹਾਂ, ਇੰਦਰ ਇੰਦਰ ਨਾਹਕ ਬਹੁਤ, ਜਦੋਂ ਉਹਨਾਂ ਦੀ ਗੱਲ ਕਰਦੇ ਹਾਂ ਤੇ ਜਦੋਂ ਅਸੀਂ ਤੇਰੀ ਮਹਾਨਤਾ ਦੀ ਗੱਲ ਕਰਦੇ ਹਾਂ, ਸਾਰੇ ਦੇਵੀ ਦੇਵਤੇ ਤੈਨੂੰ ਨਮਸਕਾਰ ਕਰਦੇ ਨੇ, ਸਾਰੇ ਦੇਵੀ ਦੇਵਤੇ ਤੇਰੇ ਅੱਗੇ ਸਿਰ ਝੁਕਾਉਂਦੇ ਨੇ। ਤੂੰ ਦੇਵੀਆਂ ਦਾ ਦੇਵ ਹੈ, ਤੂੰ ਮਹਾਨ ਦੇਵ ਹੈ, ਤੇਰੇ ਵਰਗਾ ਕੋਈ ਹੈ ਹੀ ਨਹੀਂ। कलंकार रूपे अलंकार अलंके, नमो आसे आसे, नमो वाक बंके, अभंगी स्वरूपे अनंगी अनामे, त्रिभंगी त्रिकाले अनंगी अखामे। तेरे ते दुनिया की कोई ऐसी चीज नहीं जिहदे उत्ते कोई दाग ना होवे, कोई ऐसी चीज नहीं जिहड़ी परफेक्ट होवे, पर सच्चे पातशाह तू बिल्कुल परफेक्ट है। रादर परफेक्शन तेरे तो ही शुरू हुंदी है। ये सारे संसार का आर्कीटैक्ट तू है, ये सारे संसार की ऑर्नामेंटेशन तू की है। अज साडी उम्मीदां दा तू ही उम्मीद है। जो सानू दुख हुंदा, जो साडे अंदर कोई तड़प हुंदी है, इस सच्चे पातशाह हथ जोड़ के असीं आकाश वल देख के तैनूं नमस्कार करदे हां, तेरे कोलों तैनूं रिक्वेस्ट करदे हां कि सच्चे पातशाह साडीआं उम्मीदां नूं पूरा कर। तू ही साडी होप है, तू ही साडी उम्मीद है, तू ही साडी हर ख्वाहिश पूरी करने वाला है। और सच्चे पातशाह तेरे वर्गा हसीन, तेरे वर्गा खूबसूरत कोई है ही नहीं। तेरे कितने हथ ने, तेरे कितने पैर ने, तेरी कितनियां अखां हैं, इस बारे असीं कुछ भी नहीं कह सकते। तू कदी असीं कहने आ कि ह्यूमन आर मेड इन योर इमेज, ਉਹਦੇ ਵਿੱਚ तू बिल्कुल साडे वर्गा दिखता है। पर ਜਦੋਂ तेरी ताकत दा ਅਸੀਂ ਗੱਲ ਕਰਦੇ ਹਾਂ ਤੇ ਫਿਰ ਗੁਰੂ ਨਾਨਕ ਸਾਹਿਬ ਨੇ ਜਿਹੜਾ ਆਰਤੀ ਦਾ ਸ਼ਬਦ ਹੈ, तेरियां हज़ारां अखां ने ते कोई अख नहीं, हज़ारां पैर ने ते कोई पैर नहीं, हज़ारां बाहां ने ते कोई बांह नहीं। मतलब तैनूं एक्सप्लेन नहीं किया जा सकता। ये कहना तेरियां बहुत बाहां ने मतलब तेरी ताकत बहुत है, तेरे वर्गा कोई ताकतवर संसार विच है ही नहीं। जिस ਵੇਲੇ ਅਸੀਂ ਕਹਿੰਦੇ ਹਾਂ कि तेरे बहुत पैर ने, मतलब तू किधरे भी पहुंच सकता है। ਅਸੀਂ ਤੇ ਆਪਣੇ ਪੈਰਾਂ ਨਾਲ 4 कदम ही चल सकते हैं ना, पर ਤੈਨੂੰ ਚੱਲਣ ਵਿੱਚ ਕੋਈ ਔਖਿਆਈ ਹੀ ਨਹੀਂ। ਤੂੰ एक सैकंड दे एक फोर विच एक जगह तो दूसरी जगह तू पहुंच सकता है। और सच्चे पातशाह तू ही ये तीन दुनिया बनाई है, तू ही 3 दुनिया का दाता है, ते तू ही जिस वेले वक्त आएगा इन्हां 3 दुनिया नूं समेट लेगा। मतलब तू अगर क्रिएटर है, तू अगर सस्टेनर है, ते तू आप ही डिस्ट्रॉयर है। ਅਸੀਂ ਸਾਰੇ ਖਾਸ਼ਾਂ ਨਾਲ ਭਰੇ ਹੋਏ ਹਾਂ,
ਸਾਡੇ ਸਾਰਿਆਂ ਦੇ ਅੰਦਰ ਕੋਈ ਨਾ ਕੋਈ ਤਰੰਗ ਹੈ, ਕੋਈ ਨਾ ਕੋਈ ਉਮੀਦ ਹੈ। ਅਸੀਂ ਦੌੜ ਭੱਜ ਰਹੇ ਹਾਂ, ਕਦੀ ਇਹ ਖਾਹਿਸ਼ ਪੂਰੀ ਕਰਨੀ ਹੈ, ਕਦੀ ਉਹ ਖਾਹਿਸ਼ ਪੂਰੀ ਕਰਨੀ ਹੈ। ਇਸੇ ਕਰਕੇ ਸ਼ਾਇਦ ਅਸੀਂ ਦੁੱਖਾਂ ਵਿੱਚ ਘਿਰੇ ਹਾਂ, ਪਰ ਪ੍ਰਮਾਤਮਾ ਤੂੰ ਡਿਜ਼ਾਇਰਲੈਸ ਹੈ। ਤੇਰੇ ਅੰਦਰ ਕੋਈ ਐਸੀ ਡਿਜ਼ਾਇਰ ਹੀ ਨਹੀਂ, ਅਨੰਗੀ ਅਕਾਮੇ। ਸੋ ਇੱਥੋਂ ਸਾਨੂੰ ਪਰਮਜੀਤ ਜੀ ਜੋ ਵੀ ਅਗਰ 1000 ਦੇ ਕਰੀਬ, ਜਿਸ ਤਰ੍ਹਾਂ 950 ਕਹਿੰਦੇ ਹੋ, ਐਟਰੀਬਿਊਟਸ ਵਾਹਿਗੁਰੂ ਦੇ ਦੱਸੇ ਨੇ, ਅਗਰ ਅਸੀਂ ਪੜ੍ਹ ਕੇ ਆਪਣੇ ਅੰਦਰ ਇਹਦੇ ਅੰਦਰੋਂ 2-4 ਵੀ ਪੈਦਾ ਕਰ ਲਈਏ, 2-4 ਵੀ ਐਸੇ ਐਟਰੀਬਿਊਟ ਕਰ ਲਈਏ ਕਿ ਕਿਸੇ ਨਾਲ ਅਸੀਂ ਨਫ਼ਰਤ ਨਾ ਕਰੀਏ, ਅਸੀਂ ਲੋਕਾਂ ਨੂੰ ਪਿਆਰ ਕਰੀਏ, ਕਿਸੇ ਨੂੰ ਦੁੱਖ ਨਾ ਦਈਏ, ਆਪਣੀਆਂ ਜਿਹੜੀਆਂ ਖਾਹਿਸ਼ਾਂ ਨੇ ਉਹਨਾਂ ਤੇ ਕਾਬੂ ਰੱਖੀਏ, ਤਾਂ ਸ਼ਾਇਦ ਤੁਸੀਂ ਜੀਵਨ ਦੇ ਵਿੱਚ ਸੁਖੀ ਹੋ ਸਕਦੇ ਹੋ। ਅੱਜ ਦਾ ਜਿਹੜਾ ਸਵੇਰੇ ਅਰਲੀ ਮਾਰਨਿੰਗ ਵੈਲਕਮ ਸ਼ਬਦ ਹੈ, ਉਹ ਰਾਗ ਆਸਾ ਦਾ, ਗੁਰੂ ਅਰਜਨ ਦੇਵ ਜੀ ਦਾ, ਪੇਜ 375 ਤੇ ਹੈ। ਜਿਹੜੀ ਲਾਈਨ ਉਹਨਾਂ ਨੇ ਬਾਰ-ਬਾਰ ਪੜ੍ਹੀ ਹੈ, ਉਹ ਹੈ, दर्शन की माने आस गनेरी, कोई ऐसा संत मौको फिरे मिलावे। राहो जी तो कह कि मेरे अंदर सच्चे पातशाह एक तमन्ना है, एक ख्वाहिश है, दर्शन की माने आस गनेरी, बहुत डूंगी मेरे अंदर तनु मिलन दी एक ख्वाहिश है कि प्लीज कोई भी इंसान, कोई भी रब दा प्यारा जिन्होंने उन्होंने संत कहा, वो आए ਤੇ ਮੈਨੂੰ ਅਕਾਲ ਪੁਰਖ ਦੇ ਨਾਲ ਮਿਲਾ ਦੇ, ਮੈਨੂੰ ਉਹ ਰਸਤਾ ਦੱਸੇ ਜਿਸ ਰਸਤੇ ਤੁਰ ਕੇ, ਜਿਸ ਰਸਤੇ ਚੱਲ ਕੇ ਮੈਂ ਅਕਾਲ ਪੁਰਖ ਤੱਕ ਪਹੁੰਚ ਸਕਦਾ, ਮੈਂ ਅਕਾਲ ਪੁਰਖ ਨੂੰ ਮਿਲ ਸਕਦਾ। ਇੱਕ ਘੜੀ ਦਿਨਸ ਮਾਂ ਕੋ ਬਹੁਤ ਦਿਹਾੜੇ, ਮੈਨੂੰ ਤੇ ਇੱਕ ਤੇਰੇ ਕੋਲੋਂ ਵਿਛੜਿਆ ਇੱਕ ਦਿਨ ਵੀ ਕਈ ਸਾਲਾਂ ਦੇ ਬਰਾਬਰ ਲੱਗਦਾ। ਮਨ ਨਾ ਰਹੇ ਕੈਸੇ ਮਿਲੋ ਪਿਆਰੇ, ਮੈਂ ਕਿਵੇਂ ਤੇਰੇ ਬਿਨਾਂ ਜੀ ਸਕਦਾ, ਮੈਂ ਕਿਵੇਂ ਤੇਰੇ ਬਿਨਾਂ ਜੀ ਸਕਦੀ ਹਾਂ। ਮੈਨੂੰ ਤੇ ਸਿਰਫ ਤੂੰ ਚਾਹੀਦਾ ਹੈ। ਇਹ ਮੇਰਾ ਪਿਆਰ, ਇਹ ਮੇਰੇ ਵਾਹਿਗੁਰੂ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਮੈਨੂੰ ਦੱਸ ਮੈਂ ਕਿਵੇਂ ਤੇਰੇ ਤੱਕ ਪਹੁੰਚ ਸਕਦੀ ਹਾਂ, ਕਿਵੇਂ ਤੂੰ ਆ ਕੇ ਮੈਨੂੰ ਮਿਲ ਸਕਦਾ ਹੈ। ਇੱਕ ਪਲ ਦਿਨਸ ਮੈਂ ਕੋ ਕਬੂ ਨਾ ਵਿਆਵੇ, ਮੇਰੇ ਕੋਲ ਤੇ ਇੱਕ ਘੜੀ ਵੀ ਤੇਰੇ ਬਿਰਹਾ ਤੋਂ ਬਿਨਾਂ ਨਹੀਂ ਕੱਟੀ ਜਾ ਸਕਦੀ। ਦਰਸ਼ਨ ਕੀ ਆਸ ਕਨੇਰੀ, ਕੋਈ ਐਸਾ ਸੰਤ ਮੇਰੇ ਕੋ ਫਿਰ ਮਿਲਾਵੇ। ਸੋ ਇਹ ਸ਼ਬਦ ਜਿਹੜਾ ਸੀ, ਇਹ ਅੱਜ ਉਹਨਾਂ ਨੇ ਇਹ ਲਾਈਨ ਜਿਹੜੀ ਹੈ ਉਹਨਾਂ ਨੇ ਬਾਰ-ਬਾਰ ਪੜ੍ਹੀ ਹੈ। ਅੱਗੇ ਵੀ 2-4 ਵਾਰੀ ਇਹ ਸ਼ਬਦ ਆ ਚੁੱਕਾ। ਹੁਣ ਕੁਐਸਚਨ ਆਨਸਰ ਕਰੀਏ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਸ਼ਬਦ ਨੇ, ਅਸੀਂ ਕਹਿੰਦੇ ਹਾਂ ਕਿ ਛੰਤ ਨੇ, ਅਸੀਂ ਕਹਿੰਦੇ ਹਾਂ ਕਿ ਲੌਂਗ ਕੰਪੋਜੀਸ਼ਨਾਂ ਨੇ, ਟਾਈਟਲ ਕੰਪੋਜੀਸ਼ਨਾਂ ਨੇ, ਤੇ ਅਸੀਂ ਇਹ ਵੀ ਕਹਿੰਦੇ ਹਾਂ ਵੀ ਵਾਰਾਂ ਨੇ। ਦੱਸ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਵਾਰਾਂ ਨੇ? 22। ਕਿਹੜੇ ਗੁਰੂ ਸਾਹਿਬ ਨੇ ਕਿੰਨੀਆਂ ਲਿਖੀਆਂ? ਗੁਰੂ ਨਾਨਕ ਦੇਵ ਜੀ ਨੇ 3 ਲਿਖੀਆਂ, ਗੁਰੂ ਅਮਰਦਾਸ ਜੀ ਨੇ 4 ਲਿਖੀਆਂ, ਤੇ ਗੁਰੂ ਰਾਮਦਾਸ ਜੀ ਨੇ 8 ਲਿਖੀਆਂ, ਤੇ ਗੁਰੂ ਅਰਜਨ ਦੇਵ ਜੀ ਨੇ 5+1 ਤੇ ਇੱਕ ਸੱਤ ਬਲਵੰਤੀ ਦੀ ਵਾਰ ਹੈ। ਬਿਲਕੁਲ ਠੀਕ ਹੈ, ਐਕਸੀਲੈਂਟ। 100 ਪੁਰਖ ਦੇ ਵਿੱਚ ਜਿਹੜੇ ਸ਼ਬਦ ਨੇ, ਉਹਨਾਂ ਦੇ ਵਿੱਚ ਐਟ ਦੀ ਐਂਡ ਕੀ ਨੰਬਰ ਆਉਣਾ ਚਾਹੀਦਾ? ਕਿਉਂਕਿ 4 ਸ਼ਬਦ ਨੇ ਤੇ 4 ਹੀ ਪਦੇ ਦਾ ਆਖਰੀ ਸ਼ਬਦ ਹੈ। ਕਾਊਂਟ ਕੀ ਹੋਏਗਾ ਐਟ ਦੀ ਐਂਡ? Shouldn't be 4/4. 4/4, ਬਿਲਕੁਲ ਠੀਕ ਹੈ। 4/4 should be the answer, ਠੀਕ ਹੈ। ਜਪਜੀ ਸਾਹਿਬ ਦੇ ਵਿੱਚ ਕਿੰਨੇ ਸ਼ਲੋਕ ਨੇ? 2 ਸ਼ਲੋਕ। ਪਹਿਲਾ ਸ਼ਲੋਕ ਜਿਹੜਾ ਹੈ ਉਹ ਹੋਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਰ ਕਿਹੜੀ ਕੰਪੋਜੀਸ਼ਨ ਦੇ ਵਿੱਚ ਹੈ? ਉਹ ਹੈਗੇ ਵਿੱਚ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਸ਼ਲੋਕ ਨੰਬਰ 17 ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਤੇ ਦੂਜਾ ਸ਼ਲੋਕ ਹੋਰ ਕਿੱਥੇ ਹੈ? ਉਹ ਹੈਗਾ ਪੇਜ 146 ਤੇ 147 ਸਟ੍ਰੋਕ 147 ਰਾਗ ਮਾਜ ਦੇ ਵਿੱਚ ਪਵਨ ਗੁਰੂ ਪਾਣੀ ਪੀਤਾ। ਬਿਲਕੁਲ ਠੀਕ ਹੈ। ਸੋ ਇੱਕ ਸ਼ਲੋਕ ਜਿਹੜਾ ਹੈ ਉਹ ਗੁਰੂ ਅੰਗਦ ਦੇਵ ਜੀ ਦੇ ਨਾਂ ਤੋਂ ਰਾਗ ਮਾਝ ਵਿੱਚ ਵਾਰ ਵਿੱਚ ਆਉਂਦਾ,
ਤੇ ਜਿਹੜਾ ਪਹਿਲਾ ਸ਼ਬਦ ਹੈ, ਪਹਿਲਾ ਸਲੋਕ ਹੈ, ਉਹ ਗੁਰੂ ਅਰਜਨ ਦੇਵ ਜੀ ਦੇ ਸਲੋਕਾਂ ਨਾਲ ਸੁਖਮਨੀ ਸਾਹਿਬ ਦੇ ਵਿੱਚ ਆਉਂਦਾ। ਸੋਦਰ ਤੇ ਸੋ ਪੁਰਖ ਨੂੰ ਅਗਰ ਮਿਲਾਇਆ ਜਾਵੇ ਤੇ ਟੋਟਲ ਸ਼ਬਦ ਕਿੰਨੇ ਬਣਦੇ ਨੇ? 9। ਠੀਕ ਹੈ। ਜਿਹੜੀ ਨੇ ਅਸੀਂ ਜਿਹਨੂੰ ਵੀ ਨਿਤਨੇਮ ਬਾਣੀ ਕਹਿੰਦੇ ਹਾਂ, ਕਿਸੇ ਨੂੰ ਦੱਸਣਾ ਅਸੀਂ ਕਿ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਹੈ, ਪਹਿਲੇ 13 ਸਫ਼ਿਆਂ ਦੇ ਵਿੱਚ ਉਹ ਨਿਤਨੇਮ ਦੀ ਬਾਣੀ ਹੈ, ਉਹਦੇ ਹੈਡਿੰਗ ਕੀ ਦੱਸੋਗੇ ਉਹਨਾਂ ਨੂੰ? ਹੁਣ ਦੱਸਾਂਗੇ, ਇੱਕ ਹੈਡਿੰਗ ਆ ਜਾਂਦਾ ਜਪਜੀ ਸਾਹਿਬ, ਇੱਕ ਆ ਜਾਂਦਾ ਸੋਦਰ ਤੇ ਇੱਕ ਸੋਪੁਰਖ, ਇੱਕ ਸੁਹੇਲਾ। ਜਪਜੀ ਸਾਹਿਬ ਦੇ ਵਿੱਚ ਕਿੰਨੀਆਂ ਪੌੜੀਆਂ ਨੇ? ਜਪਜੀ ਸਾਹਿਬ ਦੇ ਵਿੱਚ 38। ਸੋਦਰ ਦੇ ਥੱਲੇ ਕਿੰਨੇ ਸ਼ਬਦ ਨੇ? ਸੋਦਰ ਦੇ ਥੱਲੇ 5 ਸ਼ਬਦ ਆ। ਸੋਪੁਰਖ ਵਿੱਚ ਕਿੰਨੇ ਨੇ? 4। ਤੇ ਸੋਹਲੇ ਵਿੱਚ ਕਿੰਨੇ ਨੇ? 5। ਸੋ ਅਸੀਂ ਕਹਾਂਗੇ ਕਿ ਜਪਜੀ ਸਾਹਿਬ ਤੇ 14 ਸ਼ਬਦ, ਕਿਉਂਕਿ ਜਿਹੜੇ 14 ਸ਼ਬਦ ਨੇ ਇਹ ਰਾਗ ਸੈਕਸ਼ਨ ਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਨੇ ਕਾਪੀ ਕੀਤੇ ਨੇ ਇਸ ਸੈਕਸ਼ਨ ਦੇ ਵਿੱਚ। ਜਪਜੀ ਸਾਹਿਬ ਤੋਂ ਛੱਡ ਕੇ, ਜਪਜੀ ਸਾਹਿਬ ਤੋਂ ਇਲਾਵਾ ਹਰ ਇੱਕ ਬਾਣੀ, ਫॉर एग्जांपल ਆਸਾ ਦੀ ਵਾਰ, ਸੋ ਪੁਰਖ ਦੇ ਸ਼ਬਦ, ਸੋਦਰ ਦੇ ਸ਼ਬਦ, ਆਨੰਦ ਸਾਹਿਬ, ਸੁਖਮਨੀ ਸਾਹਿਬ, ਇਹ ਸਾਰੇ ਹੀ ਰਾਗਾਂ ਦੀ ਬਾਣੀ ਹੈ, ਰਾਗਾਂ ਦੇ ਵਿੱਚ ਆਉਂਦੇ ਨੇ। ਲੇਕਿਨ ਅਗਰ ਅਸੀਂ ਕਹੀਏ ਕਿ ਕਿਹੜੀ ਬਾਣੀ ਰਾਗਾਂ ਦੇ ਵਿੱਚ ਨਹੀਂ ਹੈਗੀ, ਜਿਹੜੀ ਪਹਿਲੇ 1353 ਪੇਜਿਸ ਵਿੱਚ ਹੈ, ਤਾਂ ਉਹਦਾ ਜਵਾਬ ਹੈ ਜਪਜੀ ਸਾਹਿਬ। ਜਿਹਨੂੰ ਅਸੀਂ ਸ਼ਲੋਕ ਮਹੱਲਾ 9ਵਾਂ ਕਹਿੰਦੇ ਆ, ਉਹ ਕਿਹੜੇ ਪੇਜ ਤੋਂ ਸ਼ੁਰੂ ਹੁੰਦਾ? 1426 to 1429। ਬਿਲਕੁਲ ਠੀਕ ਹੈ। ਇੱਕ ਕੋਈ ਐਗਜ਼ਾਮਪਲ ਦਿਓ ਲੌਂਗ ਕੰਪੋਜੀਸ਼ਨ ਦੀ ਜਿਹੜੀ ਡਿਬੇਟ ਰਿਲੇਟਡ ਹੋਵੇ। The dialogue with the Sid Ghosh। ਸਿੱਧ ਗੋਸ਼ਟ, ਬਿਲਕੁਲ ਠੀਕ ਹੈ। ਕੋਈ ਸਬਜੈਕਟ ਰਿਲੇਟਡ ਕੰਪੋਜੀਸ਼ਨਾਂ ਦੀ ਕੋਈ ਐਗਜ਼ਾਮਪਲ ਦਿਓ। ਜਪਜੀ ਸਾਹਿਬ, ਸੁਖਮਨੀ। ਬਿਲਕੁਲ ਠੀਕ ਹੈ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਤੇ ਗੁਰੂ ਤੇਗ ਬਹਾਦਰ, ਜਿਹੜੇ 6 ਗੁਰੂ ਨੇ ਜਿਨ੍ਹਾਂ ਨੇ ਬਾਣੀ ਲਿਖੀ ਹੈ। ਮੈਂ ਨੰਬਰ ਬੋਲਦਾ, ਤੁਸੀਂ ਦੱਸੋ ਉਹ ਬਾਣੀ ਕਿਹੜੇ ਗੁਰੂ ਦੀ ਹੈ? 63 ਗੁਰੂ ਅੰਗਦ ਦੇਵ ਜੀ। 974 ਗੁਰੂ ਨਾਨਕ ਦੇਵ ਜੀ। 2218 ਗੁਰੂ ਅਰਜਨ ਦੇਵ ਜੀ। 115 ਗੁਰੂ ਤੇਗ ਬਹਾਦਰ ਜੀ। 907 ਗੁਰੂ ਅਮਰਦਾਸ ਜੀ। 679 ਗੁਰੂ ਰਾਮਦਾਸ ਜੀ। ਬਿਲਕੁਲ ਠੀਕ ਹੈ। ਅਸੀਂ ਇਹ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਨੂੰ ਸਮਝਾਉਣਾ ਹੋਵੇ ਕਿ ਅਸੀਂ ਇਹਨੂੰ 3 ਡਿਵੀਜ਼ਨ ਦੇ ਕਰ ਸਕਦੇ ਹਾਂ ਫॉर ਸਟੱਡੀ ਪਰਪਸਿਸ। ਕਿਹੜੇ ਡਿਵੀਜ਼ਨ ਹੋ ਸਕਦੇ ਨੇ? It's the pre-section, which is the nickname section. Then the middle section is the rag section, which is called musical measures. And then there's the concluding section, which is Savaya and Sloaks. ਅੱਛਾ, ਇੱਕ ਤੁਸੀਂ ਕਹਿੰਦੇ ਹੋ ਕਿ ਪਹਿਲੀ ਜਿਹੜੀ ਬੀੜ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹ ਹੁਣ ਕਰਤਾਰਪੁਰ ਸਾਹਿਬ ਹੈ, ਔਰ ਉਹਨੂੰ ਅਸੀਂ ਕਰਤਾਰਪੁਰੀ ਬੀੜ ਹੀ ਕਹਿੰਦੇ ਹਾਂ ਕਿਉਂਕਿ ਤੇਰਮਲ ਜੱਦਾ ਉਹਨੂੰ ਕਰਤਾਰਪੁਰ ਲੈ ਕੇ ਗਿਆ, ਉੱਥੇ ਹੀ ਹੈ ਉਹ। ਤੇ ਦੂਜੀ ਜਿਹੜੀ ਬੀੜ ਹੈ ਉਹਨੂੰ, ਕਿਉਂਕਿ ਦਮਦਮਾ ਸਾਹਿਬ ਲਿਖੀ ਗਈ ਹੈ, ਉਹਨੂੰ ਅਸੀਂ ਦਮਦਮੀ ਬੀੜ ਕਹਿੰਦੇ ਹਾਂ। ਮੈਂ ਕੁਛ ਕੁਐਸਚਨ ਕਰਦਾ, ਇਹ ਦੱਸ ਸਕਦੇ ਹੋ ਈਅਰ ਆਫ ਕੰਪਾਈਲੇਸ਼ਨ ਦੋਨਾਂ ਦਾ ਕੀ ਹੈ? Kartarpuri bead was 1601 to 1604 in Amritsar, and the Damdana bead was in Damdamne Sahib 1706. Scribe? Kartarpuri bead was by Gurdas, and Damdamne Sahib bead was by Mani Singh. Pages? Pages, Kartarpuri bead had 1968, and Damdamni bead had 1430. Hymns of Guru Tegh Bahadur? Kartarpuri bead nahi koi si, but Damdamni bead with si. Presence of Sopurkh Bani in Nitnem section? Kartarpuri bead which nahi sigi, but Damdamni bead with si. Blank pages? There were blank pages in Kartarpuri bead, but not in Damdamni Sahib bead.
ਜਿਹੜੀ ਤੁਸੀਂ ਕਹਿੰਦੇ ਹੋ ਬਾਣੀ ਦਾ ਨਾਂ ਲੈਂਦੇ ਹੋ ਸੋਦਰ ਸੋਪੁਰਖ ਸੋਹਿਲਾ ਤੇ ਸੁਖਮਣੀ ਇਹਨਾਂ ਦੇ ਮੀਨਿੰਗ ਕੀ ਨੇ? ਵਾਟ ਇਜ਼ ਦ ਮੀਨਿੰਗ ਆਫ ਦ ਵਰਡ ਸੋਧਰ? Sodar is the gateway to the house of God, ਸੋਪੁਰਖ great God, ਸੋਹਿਲਾ separation and union, ਸੁਖਮਣੀ palms of the peace. ਬਿਲਕੁਲ ਠੀਕ ਹੈ। ਕੋਈ ਐਸਾ ਗੁਰੂ ਹੈ ਜਿਨੇ ਕੋਈ ਸ਼ਲੋਕ ਨਾ ਲਿਖਿਆ ਹੋਵੇ? No, they all have composed to sloaks. ਓਕੇ। ਜਿਸ ਤਰ੍ਹਾਂ ਤੁਸੀਂ ਵਰਟੀਕਲ ਸੀਕੁਐਂਸ ਦੱਸਿਆ ਕਿ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਆਉਂਦੀ ਹੈ, ਫਿਰ ਗੁਰੂ ਅਮਰਦਾਸ ਜੀ, ਫਿਰ ਗੁਰੂ ਰਾਮਦਾਸ, ਫਿਰ ਗੁਰੂ ਅਰਜਨ ਦੇਵ ਜੀ, ਫਿਰ ਗੁਰੂ ਹਰਗੋਬਿੰਦ, ਐਸਾ ਕੋਈ ਸੀਕੁਐਂਸ ਭਗਤਾਂ ਦਾ ਵੀ ਹੈ? Bhagat Kabir, then Bhagat Namdev, then Sheikh Farid. ਓਕੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਅਸੀਂ ਵਰਡ ਮੂਲ ਮੰਤਰ ਹੈ ਉਹਦਾ ਹੋਰ ਸੰਸਕ੍ਰਿਤ ਦਾ ਨਾਂ ਕੀ ਹੈ? Mangal. ਬਿਲਕੁਲ ਠੀਕ ਹੈ। ਗੁਰੂ ਨਾਨਕ ਸਾਹਿਬ ਦੇ ਦੋ ਕੰਪੈਨੀਅਨ ਸਨ, ਇੱਕ ਚੌਰ ਕਰਦਾ ਸੀ ਤੇ ਇੱਕ ਰਬੇਕ ਮਿਊਜ਼ਿਕ ਇੰਸਟਰੂਮੈਂਟ ਵਜਾਉਂਦਾ ਸੀ। ਚੌਰ ਕਰਨ ਵਾਲੇ ਦਾ ਨਾਮ ਦੱਸੋ। ਚੌਰ ਕਰਨ ਵਾਲੇ ਦਾ ਨਾਮ ਭਾਈ ਪਾਲਾ। ਬਿਲਕੁਲ ਠੀਕ ਹੈ। ਤੇ ਮਿਊਜ਼ਿਕ ਇੰਸਟਰੂਮੈਂਟ ਵਜਾਉਣ ਵਾਲਾ ਭਾਈ ਮਰਦਾਨਾ। ਬਿਲਕੁਲ ਠੀਕ ਹੈ। ਦੋ ਮੋਸਟ ਪਪੂਲਰ ਰਾਗਾਂ ਦੇ ਨਾਮ ਦੱਸੋ। ਰਾਗ ਆਸਾ ਤੇ ਰਾਗ ਰਾਮਕਲੀ। ਬਿਲਕੁਲ ਠੀਕ ਹੈ। ਕੀ ਰਾਗਮਾਲਾ ਕਿਸੇ ਗੁਰੂ ਸਾਹਿਬ ਨੇ ਕੰਪੋਜ਼ ਕੀਤੀ ਹੈ? No, the author is, some people say is not known, but there is some name people mention. I can't remember what it is, Dr. Ji. ਡਾਕਟਰ ਭਾਈ ਵੀਰ ਸਿੰਘ ਉਹਨਾਂ ਨੇ ਕਿਹਾ ਹੈ ਵੀ ਇਹਦਾ author ਜਿਹੜਾ ਕੋਈ ਆਲਮ ਸੀ, ਆਲਮ ਸੀ ਜਿਹਨੇ ਬਣਾਈ ਸੀ। ਜੀ। ਕੱਲ ਜਦੋਂ ਤੁਸੀਂ ਹਿਸਟਰੀ ਦੇ ਇੱਕ ਕੁਐਸਚਨ ਕਰ ਰਹੇ ਸੋ, ਇੱਕ ਹੋਰ ਬੜਾ ਇੰਪੋਰਟੈਂਟ ਕੁਐਸਚਨ ਸੀ ਜਿਹੜਾ ਮੈਂ ਪੁੱਛਣਾ ਚਾਹੁੰਦਾ ਸੀ ਪਰ ਟਾਈਮ ਕਰਕੇ ਨਹੀਂ ਪੁੱਛ ਸਕਿਆ। ਅਗਰ ਤੁਸੀਂ ਤਿਆਰ ਹੋ ਤੇ ਮੈਨੂੰ ਕੁਐਸਚਨ ਸੀ causes of the tragedy of the Kamagata Maru. Okay. Number one, Punjabis started leaving India after the annexation of Punjab in 1849. After having tasted freedom under Maharaja Ranjit Singh, they found it little difficult to live under the yoke of foreigners. Their destinations were USA and Canada, where at that time new factories were being built and barren and uncultivated lands were being brought under the cultivation. Two, during 1906 to 1910, approximately 10,000 Sikhs had settled in USA and Canada. Four, the government of Canada, which was also a British government, introduced bills in the parliament to stop this influx of immigrants. Five, in Canada, Sikh worked very hard and earned a lot of money, purchased immovable properties, and also built a magnificent Gurdwara in Vancouver. Six, the Canadian government then passed laws to restrict the Indian immigrants. These rules were later repealed. Seven, Sikhs in Punjab wanted to avail this lull period to reach Canada. They sold their properties in Punjab and went to Hong Kong, from where a chartered ship was to leave for Vancouver. 8. Kanagratamaru was the name of the Japanese ship which was chartered by one Gurdeep Singh, a wealthy businessman from Singapore. It sailed from Hong Kong on 4th April 1914
for Vancouver with 376 passengers, of which 346 were Sikhs. All conditions to enter Canada were legally fulfilled before the sale. 10. The ship reached outskirts of Vancouver Harbour on 23rd May 1940, but the immigration authorities refused it to entry into the port. 11. The ship waited in the Canadian waters for 2 months, during which period many legal arguments were exchanged between passengers and the authorities. Sikh settlers in Vancouver also took legal counselling, but of no avail. The stock of provisions in the ship ran out when Canadians refused to supply them. A Canadian boat also fired at the ship. 12. This ill treatment was very disturbing for Canadian Sikhs. The last straw came when the authorities refused to supply provisions to the hungry passengers. The Canadian Sikhs gave an ultimatum to the authorities that if the basic demands of food and sanitation of the passengers are not headed to, then they will put the whole Vancouver city on fire. 13. This threat worked, and authorities agreed to supply food and sanitation to passengers. They then lifted the barricade, and ship was allowed to sail back to India. 14. The passengers who had sold all their belongings in India were with a keen desire to settle abroad and earn millions, were not willing to go back home defeated and entered empty-handed. En route to India, they tried to harbour at Singapore and Hong Kong, but the local governments refused them entry. 15. The ship reached the port of Barge near Calcutta, and passengers were made to stay in the ship for 6 more crucial months, while a fight of words between authorities and passengers continued. The authorities wanted passengers to go back to Punjab in the first available train under the police supervision, while the passengers wanted to stay in Calcutta, earn some money, and then go back home. A riot broke out, and passengers were fired at. Gurmat Singh was wanted by the police for inciting passengers. He escaped and went underground. 16. 40 passengers were killed and many more were wounded. Under strict police control, passengers were put in a train to Punjab. Their fate after reaching Punjab is unknown. It is believed that many were put in prison for disobedience, where they were badly tortured and were left to die an undeserving death. 17. Gurmat Singh moved in disguise and incited a spirit of hatred against the British injustice. He revived the spirit of independence amongst the Punjab peasantry. The British arrested and hanged many men, thinking them to be Gurmat Singh. 18. He himself courted arrest in 1921, was released in 1922, re-arrested and sentenced to 5 years transportation. He was released in 1927 and was elected a member of All India Congress Committee. He was arrested again in 1931 and 1932. He died in 1954 at the age of 96.
ਐਕਸੀਲੈਂਟ, ਵੈਰੀ ਵੈਰੀ ਗੁੱਡ। ਤੁਸੀਂ ਬਹੁਤ ਸੋਹਣਾ ਸਭ ਕੁਝ ਦੱਸ ਦਿੱਤਾ। ਹੁਣ ਤੁਸੀਂ ਇੱਕ ਛੋਟਾ ਜਿਹਾ ਕੁਐਸਚਨ ਹੋਰ ਦੱਸ ਦਿਓ ਕਿ ਸਵਈਏ ਜਿਹੜੇ ਨੇ ਗੁਰੂ ਅਰਜਨ ਦੇਵ ਜੀ ਦੇ ਭੱਟਾਂ ਦੇ, ਗੁਰੂ ਨਾਨਕ ਸਾਹਿਬ ਵਾਸਤੇ ਕਿੰਨੇ ਸਵਈਏ ਭੱਟਾਂ ਨੇ ਲਿਖੇ ਨੇ? 10 ਦੱਸ ਸਕਦੇ ਹੋ ਕਿਹੜੇ ਭੱਟ ਨੇ ਲਿਖੇ ਨੇ? Kalsha, also known as Kal and Tal, so it's probably just the only one. Karnal. ਠੀਕ ਹੈ। ਤੇ ਗੁਰੂ ਅੰਗਦ ਦੇਵ ਜੀ ਵਾਸਤੇ? Same, there's 10 and it's by Kalsha. ਗੁਰੂ ਅਮਰਦਾਸ? 22 and Kalsha wrote 9, Jap Sahib wrote 5, Keith wrote 4, Bikhan wrote 2, Sal 1 and Pal 1. Guru Ramdas? 60. And Karl wrote 1, Kalsha wrote 13, Keith 4, Sal 2, Gayandar 13, Mathru 7 and Pal 5. Guru Arjan? 21, Kalsha wrote 12, Mathru wrote 7 and Arbans wrote 2. Guru Tegh Bahadur? There was none written by the poets. Excellent. So ਅਸੀਂ ਹਿਸਟਰੀ ਦੇ ਕੁਐਸਚਨ ਅਗਲੇ ਵੀਕ ਕੱਲ ਕਰਾਂਗੇ। ਹੁਣ ਤੁਸੀਂ 40th ਪੌੜੀ ਦਾ ਪਾਠ ਕਰੋ। Okay. Anand suno bad paagyo sagamano tue paapram prapaya utare sagal visue dukh rog santap utare suni sachi vani संसाजन सरसी पूरे गुरते जानी सुनते पुनीत कहते पवित्र सतगुर है पापुए बिनवंत नारी पूजन लागे वाजे आनंद तूए सुनते पुनीत कहते पवित्र सतगुर है पापुए बिनवंत नारी पूजन लागे वाजे आनंद तूए। वाहिगुरु जी का खालसा वाहिगुरु वाहिगुरु जी की फतेह फतेह।